ਲਾਣ ਦੇ, ਕੋਈ ਟਾਂਗਾ ਲਾਣ ਦੇ। ਚਲ ਆਪ ਸਾਧਨ ਲਾਣ ਦੇ, ਮਤਲਬ ਕਿ ਉੱਤੇ ਟਾਂਗਾ ਲਾਈ ਦੇ। ਥੱਲੇ ਵੀ ਭਰਨਾ ਹੀ ਮਤਲਬ ਬਸ ਕਰ, ਥੱਲੇ ਭਰ। ਉੱਤੇ ਨੱਟ ਪੈਣੇ ਕਰਨੇ, ਨੱਟ ਪੈਣੇ ਕਰਨੀ ਹੈ ਉੱਤੇ ਸਿਰ ਦੇ। ਬਾਅਦ ਚਲ ਥੱਲੇ ਭਰਾਈ ਕਰ, ਲੇਅਰ ਲਾਣੀ ਹੈ ਚੰਗੀ ਤਰ੍ਹਾਂ। ਨਾ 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 ਦੂਜੀ ਤਰ੍ਹਾਂ ਮਰਕ, ਦੂਜੀ ਤਰ੍ਹਾਂ ਪਾਉ 4 ਰੁਪਏ ਲੇਅਰ